ਵਰਿੰਦਰ ਦੀ ਰਸੋਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦਬਾਓ ਟੇਸਟੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਤੇ ਫਰੈਂਡਸ, ਕਿਸੇ ਵੇਲੇ ਸਾਡੇ ਕੋਲ ਕੋਈ ਵੀ ਚੀਜ਼ ਐਟ ਏ ਟਾਈਮ ਨਹੀਂ ਹੁੰਦੀ ਬਣੀ ਤੇ ਅਸੀਂ ਮੈਗੀ ਝਟਪਟ ਬਣਾ ਸਕਦੇ ਹਾਂ। ਤੇ ਤੁਸੀਂ ਪੂਰੀ ਵੀਡੀਓ ਐਂਡ ਤੱਕ ਦੇਖਣੀ ਆ ਤੇ ਇੰਜੋਏ ਕਰਨਾ। ਹੈਲੋ, ਮੈਂ ਹਾਂ ਵਰਿੰਦਰ ਕੌਰ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਵਰਿੰਦਰ ਦੀ ਰਸੋਈ ਵਿੱਚ। ਅੱਜ ਅਸੀਂ ਬਣਾਵਾਂਗੇ ਮੈਗੀ, ਜੋ ਕਿ ਥੋੜੇ ਹੀ ਟਾਈਮ 'ਚ ਬਣ ਜਾਂਦੀ ਹੈ। ਤੇ ਮੈਗੀ ਜਿਹੜੀ ਹੈ ਬੱਚਿਆਂ ਨੂੰ ਵੱਡਿਆਂ ਨੂੰ ਬਹੁਤ ਪਸੰਦ ਹੈ। ਕਿਸੇ ਵੇਲੇ ਵੀ ਕੋਈ ਚੀਜ਼ ਨਾ ਹੋਵੇ ਤਾਂ ਅਸੀਂ ਝਟਪਟ ਬਣਾ ਕੇ ਖਾ ਸਕਦੇ ਹਾਂ। ਅੱਜ ਮੈਂ ਬਣਾਵਾਂਗੀ ਚੀਜ਼ ਮੈਗੀ ਤੇ ਵਿੱਚ ਅਸੀਂ ਸਬਜ਼ੀਆਂ ਵੀ ਪਾਵਾਂਗੇ। ਮੈਗੀ ਵਿੱਚ ਸਬਜ਼ੀਆਂ ਪਾਉਣ ਨਾਲ ਨਿਊਟ੍ਰੀਸ਼ਨ ਵੱਧਦਾ ਹੈ, ਜੋ ਕਿ ਸਿਹਤ ਲਈ ਵਧੀਆ ਆ। ਅੱਜ ਮੈਂ ਮੈਗੀ ਬਣਾਉਣ ਲੱਗੀ ਹਾਂ ਤੇ ਜਿਹੜਾ ਸਮਾਨ ਮੈਂ ਰੈਡੀ ਕਰਕੇ ਰੱਖਿਆ ਹੋਇਆ ਆ, ਇੱਕ ਕਟੋਰੀ ਗਾਜਰਾਂ ਮੈਂ ਬਰੀਕ ਬਰੀਕ ਕੱਟ ਲਈਆਂ ਹੋਈਆਂ, ਇੱਕ ਪਿਆਜ਼ ਲਿਆ ਆ ਤੇ ਇੱਕ ਛੋਟੀ ਕਟੋਰੀ ਮਟਰ ਲਏ ਆ। ਤੇ ਇਹ ਅਸੀਂ 2 ਪੀਸ ਚੀਜ਼ ਦੇ ਪਾਵਾਂਗੇ ਵਿੱਚ। 2 ਮੈਗੀਆਂ ਬਣਾ ਰਹੇ ਹਾਂ ਅਸੀਂ। ਤੇ ਫਰੈਂਡਸ, ਇਹ 2 ਮਸਾਲੇ ਮੈਂ ਇਹ ਵੀ ਮੈਗੀ 'ਚ ਵਰਤਾਂਗੀ। ਇਹ ਪੀਰੀ ਪੀਰੀ ਹੈ ਤੇ ਦੂਸਰਾ ਪੀਜ਼ਾ ਚਿੱਲੀ ਹੈ। ਇਹ ਮੈਂ ਐਮਾਜ਼ੋਨ ਤੋਂ ਆਰਡਰ ਕੀਤੇ ਸੀਗੇ, ਆਨਲਾਈਨ ਮੈਂ ਮੰਗਵਾਏ ਆ। ਤੇ ਹੁਣ ਅਸੀਂ ਫਰਾਈ ਪੈਨ ਰੱਖਾਂਗੇ, ਗੈਸ ਬਾਲਾਂਗੇ ਤੇ ਅਸੀਂ 2.5 ਕੱਪ ਵਿੱਚ ਪਾਣੀ ਦੇ ਪਾਵਾਂਗੇ। मैं 2.5 कप पानी पाया। ये पानी नूं साडा जदों उबाल आन लगेगा फिर असीं विच मसाला पा दांगे। ये पानी साडा नूं उबाल आ गया, हुण असीं प्याज पा दांगे। उस तो बाद असीं गाजरां पा दांगे ते असीं हुण मटर पा दांगे। इहनूं असीं 2 ਤੋਂ 3 मिनट ढक देवांगे, थोड़ा साड़ियाँ सब्जियां पक जान। तो सब्जियां रिझदियां 2 मिनट हो गए, हुण असीं इहदे विच मसाला पा दांगे। ते असीं मैगी मसाला पाता हुण। तो उस तो बाद असीं नमक पावांगे। ते फ्रेंड्स, मेरे चैनल नूं जरूर सबसक्राइब करना ते बैल आइकन नूं प्रैस जरूर करना, तां जो मेरी अगली वीडियो तुहाडे तक पहुँच सके। 1 चम्मच, छोटा चम्मच है, टीस्पून। थोड़ी जी असीं हल्दी पावांगे। असीं पीरी पीरी मसाला विच पा दांगे। चिल्ली असीं थोड़ी जी पावांगे, ज़्यादा नहीं पानी हैगी। ये मसाले मैं एमाजोन तो मंगाए आ ते ये मैनूं इन्हां दा स्वाद बहुत ही वधिया लग्गिया। जिहड़ी मैगी दा स्वाद होर भी वध जाएगा। ते जे तुसीं भी चाहो तो ऑनलाइन मंगा सकदे हो। ਇਹਦਾ मैं लिंक ਜਿਹੜੇ डिस्क्रिप्शन ते पा दिता है। ਹੁਣ ਅਸੀਂ मैगी पा देंगे। ਤੇ ਇਸ ਤੋਂ ਬਾਅਦ ਅਸੀਂ ਇਹ चीज़ स्लाइस पा देंगे। ये मैं 2 पीस पा रही हूँ। ਹੁਣ ਅਸੀਂ ਇਹਨੂੰ ਢੱਕ ਦੇਵਾਂਗੇ। ਅਸੀਂ ਇਹਨੂੰ 2 ਮਿੰਟ ਵਾਸਤੇ ਢੱਕ ਦੇਵਾਂਗੇ ਤੇ ਗੈਸ ਮੈਂ ਇਹਨੂੰ ਸਲੋ ਕਰ ਦੇਵਾਂਗੀ। ਥੋੜਾ ਸਲੋ ਆਰਾਮ ਨਾਲ ਬਣ ਜਾਏਗਾ। ਚੀਜ਼ ਮੈਗੀ, ਇਹ ਮੈਗੀ ਸਾਡੀ ਹੁਣ ਬਣ ਗਈ ਹੈ। 5 ਤੋਂ 10 ਮਿੰਟ ਅਸੀਂ ਇਹਨੂੰ ਉਬਾਲਿਆ ਹੈ ਮੈਗੀ ਪਾਉਣ ਤੋਂ ਬਾਅਦ 'ਚ। ਤੇ ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਮੈਗੀ ਜਿਹੜੀ ਹੈ ਬੱਚਿਆਂ ਨੂੰ ਵੱਡਿਆਂ ਨੂੰ ਸਾਰਿਆਂ ਨੂੰ ਬਹੁਤ ਪਸੰਦ ਹੈ, ਜੋ ਕਿ ਥੋੜੇ ਟਾਈਮ 'ਚ ਬਣ ਜਾਂਦੀ ਹੈ। ਤਾਂ ਤੁਸੀਂ ਜਦੋਂ ਵੀ ਬਣਾਉਣੀ ਹੋਏ ਇਹ ਸਬਜ਼ੀਆਂ ਵਿੱਚ ਜ਼ਰੂਰ ਪਾ ਲਓ, ਕਿਉਂਕਿ ਇਹਦੇ ਨਾਲ ਸਾਨੂੰ ਪ੍ਰੋਟੀਨ ਮਿਲਦਾ ਹੈ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਚਲੋ ਫਰੈਂਡਸ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਥੈਂਕ ਯੂ।